ये पिंड पिंड वर्गा है ही नहीं सी जी, इतने बहुत ज़्यादा मॉडर्निटी, चंडीगढ़ नालों ज़्यादा खुल मैनू इतने महसूस हुई। अज असी थानू लैके आए हैं भारत के सब तो छोटे पिंड नानुकी दे विच, पर जदों ही इस पिंड दे विच एंटर करो तो एक बोर्ड सामने आता है जिससे लिखा है इंडियाज बिगेस्ट लिटिल विलेज। पर बिगेस्ट लिटिल कट्ठा ये किदां पॉसिबल हो सकता है, ये सवाल मेरे जहन दे विच भी आया सी। बस इस सवाल का जवाब जानने दे लई मैं पहुंची अबजिंदर सिंह ते उन्हां दे परिवार दे घरे, ते मैं जाणिया कि यह पिंड बाकी पिंडां नालों वख किवें है ते इहदी की विशेषतावां ने। नानोकी पिंड महाराजा हीरा सिंह वेले पिंड बनिया गया सी, ते जद मैं चंडीगढ़ों वापस उरे आया मेरे दादा जी उन्हां दी सेवा लई, ते मैनू बस दोबारा फिर वो पत्थरां दे शहर च जाण नू जी नहीं करिया भी इन्ना एटमोसफियर उरे दा वधिया, जे कोई आऊगा घूमण तां अगले नू पता चलूगा 100% ऑक्सीजन जोन है, जिथे कि इन्ने दरख्त ने इन्ना किसे पिंड च इन्नी हैवी प्लांटेशन नहीं हुई होनी जिन्नी साडे पिंड च। किसे तरह की कोई रिस्ट्रिक्शंस नहीं सी लाई जांदियां, बहुत इंडिपेंडेंटली सानू डिसीजंस लैन दी, आउण जाण दी, पहरावे दी पूरी खुल सी, इस करके बिल्कुल दिक्कत नहीं हुई। सगो इत्थे आके इन्ना खुला माहौल, जगह इन्नी सोहनी, कोई पोल्यूशन नहीं, इत्थे आके मज़ा ही बड़ा आया। सगो सारे जने कहिंदे सी भी इहदे पिंड जरूर जाना है, इत्थों खीर जांदी सी सारे वाली बन के घर दे दुध दी बिल्कुल खोए वर्गी, वो कहिंदे सी हुण असीं मनदीप उत्थे आके खीर खाया करांगे तेरे कोल पिंड। नानोकी नूं सब तो वड्डा ते सब तो छोटा दोनों गल्लां एक मौके ते इसे लई कही जांदियां ने, क्योंकि पापूलेशन च यह 45 बंदियां दा पिंड है जिदे च पापूलेशन बहुत थोड़ी है, पर इहदे पापूलेशन जिहड़े उरे बंदे ने इन्हां ने कम बहुत वड्डे वड्डे करे ने, दुनिया दी जिहड़ियां वर्ल्ड विश्व युद्ध दोनों दे विच साडे बजुर्गां ने पार्टिसिपेट करे आ, उस तों बाद जे जिन्नियां हिंदुस्तान ने जंगां लड़ियां ने उहदे च कोई ना कोई साडे परिवार चों सीगा, जिहदे करके उच्चे कम ने। फिर मेरे फादर स्टेट अवार्ड आर्ट दा उहनां नूं मिले आ, ऐं होर कम्मां च फिशरी च होर कम्मां च असीं हरेक कम्म च अगे रहे हैं। 1985 च जद NS पंजाब संघर्ष दे दौर च सी, उस वेले लोकां ने टूरिज़म दा नाम नहीं सुनिया सी, असीं उस वेले नानोकी च बोटिंग इंट्रोड्यूस करी सी, उदों उरे पिंड दा चौंक सी, सारे पिंड दा गोबर गैस प्लांट सी, सारे पिंड दा सांझा जनरेटर सैट सी, ऐं तुसी जे देखोगे तो होर पिंडां नालों जिहड़ी मॉडर्नाइजेशन च साडा पिंड तेजी नाल अगे वधिया। मेन एम यह सी कि इत्थे कोई इंस्टीट्यूशन चंगी नहीं, इस एरिए दे जिहड़े बच्चे है ਉਹ ਚੰਗੇ ਨਿਕਲਣ, ਚੰਗੀ ਐਜੂਕੇਸ਼ਨ ਮਿਲੇ, ਅਸੀਂ ਸ਼ਹਿਰ ਦੇ ਸਕੂਲਾਂ ਲਈ ਬੱਚਿਆਂ ਨੂੰ ਤਿਆਰ ਕਰੀਏ, ਇਸ ਪਰਪਸ ਦੇ ਨਾਲ ਖੋਲਿਆ ਸੀ ਇੱਥੇ ਸਕੂਲ। ਜਦੋਂ ਬੱਚੇ ਆਪਣੇ ਆਪ ਜਾਣ ਲੱਗ ਗਏ ਫਿਰ ਅਸੀਂ ਇੱਥੇ ਸਕੂਲ ਸਟਾਰਟ ਕੀਤਾ। ਮੇਰੇ ਹਸਬੈਂਡ ਕਾਫੀ ਸੋਸ਼ਲ ਸਰਵਿਸ ਕੀਤੀ, ਉਹ ਬਲੋਕ ਸਮਿਤੀ ਦੇ ਚੇਅਰਮੈਨ ਰਹੇ ਆ, ਉਹਨਾਂ ਨੂੰ ਐਂ ਸੀ ਕਿ ਆਪਾਂ ਏਰੀਏ 'ਚ ਇੱਕ ਚੰਗੀ ਐਜੂਕੇਸ਼ਨ, ਇੱਕ ਪ੍ਰੈਪਰੇਟਰੀ ਸਕੂਲ ਤਿਆਰ ਕਰੀਏ ਤਾਂ ਕਿ ਸ਼ਹਿਰ ਦੇ ਬੱਚੇ, ਸ਼ਹਿਰ ਦੇ ਸਕੂਲਾਂ ਲਈ ਬੱਚੇ ਤਿਆਰ ਕਰੀਏ। ਜਦੋਂ ਮੈਂ ਇੱਥੇ ਆਈ ਸੀ ਅੱਜ ਤੋਂ 20 ਸਾਲ ਪਹਿਲਾਂ, ਬੱਚਿਆਂ 'ਚ ਹੁਨਰ ਬਹੁਤ ਸੀ, ਉਹ ਸਭ ਕੁਝ ਸਿੱਖਣਾ ਚਾਹੁੰਦੇ ਸੀ, ਉਹਨਾਂ ਵਿੱਚ ਇੱਕ ਲਗਨ ਸੀ, ਕੰਪਲੇਂਟ ਉਹਨਾਂ ਨੇ ਕਦੇ ਨਹੀਂ ਕੀਤੀ। ਪੇਰੈਂਟਸ ਨੂੰ ਕਦੇ ਕਦੇ ਹੁੰਦਾ ਸੀ ਕਿ ਅਸੀਂ ਸਪੋਰਟਸ ਵੱਲ ਬੱਚਿਆਂ ਨੂੰ ਪਾਉਣਾ ਚਾਹੁੰਦੇ ਹਾਂ, ਲੇਕਿਨ ਅਸੀਂ ਸੋਸ਼ਲ ਸਰਵਿਸ ਬੇਸਿਸ 'ਤੇ ਸਕੂਲ ਚਲਾਉਂਦੇ ਸੀ, ਫੈਸਿਲਿਟੀਜ਼ ਲਿਮਿਟਿਡ ਹੀ ਪ੍ਰੋਵਾਈਡ ਕਰ ਸਕਦੇ ਸੀ। ਫਿਰ ਵੀ ਮੈਂ ਗਰਾਊਂਡ ਤਿਆਰ ਕਰਵਾਇਆ, ਟਰੈਕ ਤਿਆਰ ਕਰਾਇਆ। ਪਰਮਾਤਮਾ ਨੇ ਜਿੱਧਰ ਨੂੰ ਡੈਸਟਨੀ 'ਚ ਲਿਖਿਆ ਹੁੰਦਾ ਆ, ਇੱਥੇ ਹੁਣ ਇਹ ਲੋਕਾਂ ਦੀ ਸੇਵਾ ਵੀ ਕਰ ਰਿਹਾ, ਇਹ ਚਲਾ ਰਿਹਾ, ਇੰਨੇ ਲੋਕਾਂ ਨੂੰ ਇੰਪਲੋਇਮੈਂਟ ਦਿੱਤੀ ਹੋਈ ਹੈ, ਜਿਵੇਂ ਪਰਮਾਤਮਾ ਨੇ ਇਸ ਪਾਸੇ ਲਗਾ ਦਿੱਤਾ ਵੀ ਕਈ ਘਰ ਚੱਲ ਰਹੇ ਆ, ਕਈਆਂ ਨੇ ਘਰ ਬਣਾ ਲਏ ਸਾਡੇ ਕੋਲ, ਜਿਹੜੇ ਰਹਿੰਦੇ ਆ ਲੇਬਰ ਕੰਮ ਕਰ ਰਹੇ ਆ, ਇਸ ਵੇਲੇ ਸਾਡਾ ਸਟਾਫ ਸਾਰੇ ਖੁਸ਼ਹਾਲ ਨੇ, ਸਭ ਨੂੰ ਇੰਪਲੋਇਮੈਂਟ ਦਿੱਤੀ ਆ, ਉਹਨਾਂ ਦੇ ਘਰ ਚੱਲਦੇ ਆ, ਸਾਡੇ ਚੱਲੀ ਜਾਂਦਾ, ਇਸ ਨਾਲ ਨਾਲੇ ਰੌਣਕ ਲੱਗੀ। ਇਹ ਪਿੰਡ ਜਿਹੜੇ ਸਰਦਾਰਾਂ ਨੇ ਬੰਨਿਆ ਸੀ ਉਹ ਅੰਮ੍ਰਿਤਸਰ ਦੇ ਕੋਲ ਨਾਨੋਕੀ ਪਿੰਡ ਦੇ ਸੀਗੇ,
उन्होंने सुधे आल ते सकराली की लड़ाई सी इधरला पिंड कहिंदा जी साडी सूए तक जमीन है, सकराली वाले कहिंदे जी साडी चोए तक। इस करके उन्होंने सरदार ने इत्थे पिंड विच इक अड पिंड बनता, अड पिंड बन के इस पिंड नूं ऑक्शन करिया गया, जिहड़ा कि साडे बाबा जी ने इह पिंड पूरा खरीदिया सी। ਉਹ ਮਹਾਰਾਜਾ ਹੀਰਾ ਸਿੰਘ ਦੇ ਐਡਵਾਈਜ਼ਰ ਸੀਗੇ ਜਿਨ੍ਹਾਂ ਦੀ ਮੈਂ ਗੱਲ ਕਰਦਾ, ਸਰਦਾਰ ਮਹਿਤਾਬ ਸਿੰਘ। ਉਹਨਾਂ ਨੇ ਮੰਡੀ ਸਿਸਟਮ ਉਹਨਾਂ ਦੀ ਦਿਮਾਗ ਦੀ ਕਾਢ ਸੀ। ਉਹ ਠੇਕੇਦਾਰੀ ਕਰਦੇ ਸੀ, ਜਿੰਨੀਆਂ ਪੰਜਾਬ ਦੀਆਂ ਨਹਿਰਾਂ ਦਰਾਹੇ ਤੋਂ ਇੱਧਰ ਨੂੰ ਬਣੀਆਂ ਨੇ ਉਹ ਨਹਿਰਾਂ 'ਤੇ ਉਹਨਾਂ ਦਾ ਕੰਮ ਕਰਿਆ ਹੋਇਆ ਸਾਰਾ, ਜਿੰਨੇ ਪੁਲ ਨੇ ਉਹਨਾਂ ਦੇ ਬਣਾਏ ਹੋਏ ਨੇ। ਅਤੇ ਐਂ ਕਰਕੇ ਉਹਨਾਂ ਦੇ ਲੜਕੇ ਅੱਗੇ, ਉਹ ਨਾਭਾ ਅਕਾਲ ਦੇ ਵਿੱਚ ਕੈਪਟਨ ਸੀ, ਉਹਨਾਂ ਨੇ ਵਿਸ਼ਵ ਯੁੱਧ ਪਹਿਲਾਂ ਲੜਿਆ, ਉਹਨਾਂ ਦੇ ਅੱਗੇ ਲੜਕੇ ਤਕਰੀਬਨ ਉਹਨਾਂ ਸਾਰਿਆਂ 'ਚੋਂ ਚਾਰ ਲੜਕੇ ਫੌਜ 'ਚ ਸੀ, ਜਿਨ੍ਹਾਂ 'ਚੋਂ ਮੇਰੇ ਦਾਦਾ ਜੀ ਨੇ ਵਿਸ਼ਵ ਯੁੱਧ ਦੂਜਾ ਲੜਿਆ। ਅਤੇ ਉਹ ਕਰਨਲ ਬਲਦੇਵ ਸਿੰਘ ਬਾਅਦ 'ਚ ਰਿਟਾਇਰ ਹੋਏ ਨੇ। 59 GR ਉਹਨਾਂ ਨੇ ਰੇਸ ਕਰੀ ਸੀ, ਫਲੋਰਾ ਕੈਪਚਰ ਕਰਿਆ ਸੀ। ਅਤੇ ਉਹਨਾਂ ਦੇ ਅੱਗੇ ਲੜਕੇ ਮੇਰੇ ਫਾਦਰ ਨੀਕ ਫੌਜ 'ਚ ਜਾ ਸਕੇ, ਦੋਨੋਂ ਲੜਕੇ ਇੱਕ ਏਅਰਫੋਰਸ 'ਚ ਸੀ ਇੱਕ ਆਰਮੀ 'ਚ। ਅਤੇ ਐਂ ਡੈਡੀ ਦੇ ਕਜ਼ਨਸ ਵੀ, ਪਾਪਾ ਜੀ ਦੇ ਮੇਰੇ ਦਾਦਾ ਜੀ ਦੇ 7 ਹੋਰ ਭਰਾ ਸੀ, ਜਿਨ੍ਹਾਂ ਵਿੱਚੋਂ ਮੇਜਰ ਸ਼ੇਰ ਸਿੰਘ ਨੇ ਵੀ ਨੱਗੀ ਟੇਕਰੀ ਕੈਪਚਰ ਕਰੀ, ਪ੍ਰੈਜ਼ੀਡੈਂਟ ਮੈਡਲ ਨਾਲ ਸਨਮਾਨਿਤ ਹੋਏ। ਦਾਦਾ ਜੀ ਦਾ ਜਿਵੇਂ ਮੈਂ ਦੱਸਿਆ, ਉਹਨਾਂ ਨੇ ਫਲੋਰਾ ਕੈਪਚਰ ਕਰੀ ਪਾਕਿਸਤਾਨ 'ਚ, ਫਿਰ ਚਾਈਨਾ ਨਾਲ ਯੁੱਧ ਹੋਇਆ ਉਹਦੇ 'ਚ ਉਹ ਲੜੇ। ਉਹਨਾਂ ਦੇ ਫਾਦਰ ਜਿਹੜੇ ਵਿਸ਼ਵ ਯੁੱਧ 1 'ਚ ਲੜੇ ਸੀਗੇ, ਉਹ ਬਰਮਾ ਦੇ ਉੱਥੇ ਜਾ ਕੇ ਲੜੇ ਸੀ। ਮੇਰੇ ਦਾਦਾ ਜੀ ਵਿਸ਼ਵ ਯੁੱਧ 2 'ਚ ਇਟਲੀ 'ਚ ਜਾ ਕੇ ਲੜੇ ਸੀ, ਅਤੇ ਕਾਰਗਿਲ 'ਚ ਵੀ ਮੇਰੇ ਫਾਦਰ ਦੇ ਕਜ਼ਨ ਨੇ, ਉਹਨਾਂ ਨੇ ਕੰਮ ਕਰੇ ਆ। ਅਤੇ ਬਾਕੀ ਹੋਰ ਉਹਨਾਂ 'ਚ ਜਿਵੇਂ ਡੈਡ ਮੇਰੇ ਆਰਟ 'ਚ ਸਟੇਟ ਅਵਾਰਡ ਮਿਲਿਆ ਸੀ, ਅਤੇ ਮੈਨੂੰ ਬਾਦਲ ਸਾਹਿਬ ਨਾਲ ਚਾਈਨਾ ਜਾਣ ਦਾ ਮੌਕਾ ਮਿਲਿਆ। 8 ਫਾਰਮਰਸ ਇੰਡੀਆ 'ਚੋਂ ਪੰਜਾਬ 'ਚੋਂ ਸਿਲੈਕਟ ਕਰੇ ਸੀ, ਜਿਨ੍ਹਾਂ 'ਚੋਂ ਇੱਕ ਮੈਂ ਸੀ। ਅਤੇ ਡੈਡੀ ਪਹਿਲਾਂ ਐਂ 8 ਫਾਰਮਰ ਬਾਹਰ ਭੇਜੇ ਸੀਗੇ ਉਦੋਂ ਵਰਲਡ ਟੂਰ 'ਤੇ, ਉਦੋਂ ਡੈਡੀ ਸਿਲੈਕਟ ਹੋਏ ਸੀਗੇ ਉਹਨਾਂ 'ਚ, ਉਹ ਵਰਲਡ ਟੂਰ ਲਾ ਕੇ ਆਏ ਸੀ। ਅਤੇ ਜਿਹੜੇ ਹੋਰ ਵੀ ਏਅਰਫੋਰਸ 'ਚ ਮੇਰੇ ਤਾਇਆ ਜੀ ਵਿੰਗ ਕਮਾਂਡਰ SS ਗਰੇਵਾਲ, ਉਹਨਾਂ ਦਾ ਕਾਫੀ ਨਾਮ ਹੈ, ਉਹ ਫਾਈਟਰ ਪਾਇਲਟ ਸੀ। ਐਂ ਸਾਰੀਆਂ ਫੀਲਡਸ 'ਚ ਕੁਛ ਨਾ ਕੁਛ ਕੰਮ ਕਰਿਆ ਗਿਆ। ਜਿਹੜੇ ਫਿਰ ਜਿਵੇਂ ਫਿਸ਼ਰੀ 'ਚ 85 'ਚ ਅਸੀਂ ਫਿਸ਼ਰੀ 'ਚ ਉਰੇ ਇੰਟਰੋਡਿਊਸ ਕਰੀ, ਫਿਸ਼ ਫਾਰਮਸ ਬਣਾਏ। ਸਾਡਾ ਪਿੰਡ ਟੋਟਲ 1700 acres ਹੈ, ਜਿਹਦੇ ਵਿੱਚੋਂ 8 ਭਰਾਵਾਂ ਨੂੰ ਡਿਸਟ੍ਰੀਬਿਊਟ ਹੋਇਆ ਹੋਇਆ। ਅਤੇ ਸਾਰਿਆਂ ਕੋਲ ਕਹਿ ਲਓ ਕਿਸੇ ਨੇ ਥੋੜ੍ਹੀ ਬਹੁਤ ਵਿੱਚੋਂ ਘੱਟ ਗਈ, ਅਤੇ ਆਲਮੋਸਟ 20-25 acres ਔਸਤਨ ਇੱਕ ਪਰਿਵਾਰ ਕੋਲ ਹੈਗੀ ਹੈ। ਅਤੇ ਵਧੀਆ ਖੇਤੀ ਕਰ ਰਹੇ ਨੇ ਸਾਰੇ। ਕੋਈ ਫਿਸ਼ਰੀ 'ਚ, ਮੇਰੇ ਚਾਚਾ ਜੀ ਨੇ ਸਰਦਾਰ ਰਣਜੋਤ ਸਿੰਘ, ਉਹਨਾਂ ਦਾ ਫਿਸ਼ਰੀ 'ਚ ਬੜਾ ਪੈਸੀਕਲਚਰ 'ਚ ਨਾਮ ਹੈ, ਉਹ ਬੱਚ ਬਣਾਉਂਦੇ ਨੇ ਪੂੰਗ। ਅਤੇ ਐਂ ਜਿਹੜੀ ਦੂਜੀ ਖੇਤੀ ਵੀ ਅਸੀਂ, ਮੇਰੇ ਆਪਦੇ ਸਾਰੇ ਖੇਤੀਬਾੜੀ ਨਾਲ ਰਿਲੇਟਡ ਕੋਰਸਿਸ ਕਰੇ ਹੋਏ ਨੇ। ਟੂਰਿਜ਼ਮ 'ਚ ਫਿਰ ਅਸੀਂ ਰਜਿਸਟਰਡ ਹੈ। ਜਿਹੜਾ ਸਾਡੀ ਨਾ ਪੰਚਾਇਤ ਥੋੜ੍ਹੇ ਸਮੇਂ ਲਈ ਅੱਡ ਹੋਈ ਸੀ, ਸਾਨੂੰ ਉਦੋਂ ਹੀ ਇਹ ਮੌਕਾ ਮਿਲਿਆ ਇਸ ਪਿੰਡ ਨੂੰ ਅੱਗੇ ਵਧਾਉਣ ਲਈ, ਅਤੇ ਅਸੀਂ ਘੁੰਮ ਫਿਰ ਕੇ ਗਰਾਂਟਾਂ ਲੈ ਕੇ ਆਏ। ਪਰ ਜੇ 1 ਲੱਖ ਰੁਪਈਆ ਗਰਾਂਟ ਆਉਂਦੀ ਸੀ ਤਾਂ 1 ਲੱਖ ਰੁਪਈਆ ਅਸੀਂ ਆਪਦੀ ਜੇਬ 'ਚੋਂ ਲਾਉਂਦੇ ਸੀ। ਜਿੰਨੇ ਵੀ ਪਿੰਡ ਨੇ ਉਹਨਾਂ ਨੂੰ ਪੰਚਾਇਤਾਂ ਸ਼ੁਰੂ ਤੋਂ, ਜਦੋਂ ਇੰਡੀਪੈਂਡੈਂਸ ਹੋਈ ਹੈ ਇੰਡੀਆ ਨੂੰ, ਉਦੋਂ ਤੋਂ ਹੁਣ ਤੱਕ ਨੇ, ਸਾਨੂੰ ਤਾਂ ਬਹੁਤ ਥੋੜ੍ਹੇ ਸਮੇਂ ਲਈ ਪੰਚਾਇਤ ਸਾਡੀ ਅੱਡ ਹੋਈ ਸੀ, ਜਿਹਦੇ ਵਿੱਚ ਅਸੀਂ ਮੈਕਸੀਮਮ ਗਰਾਂਟਸ ਲਿਆ ਕੇ, ਅਤੇ ਜੇ 1 ਲੱਖ ਰੁਪਈਆ ਗਰਾਂਟ ਦਾ ਹੁੰਦਾ ਸੀ ਅਸੀਂ 1 ਲੱਖ ਰੁਪਈਆ ਆਪਦੀ ਜੇਬ 'ਚੋਂ ਲਾ ਕੇ ਅਤੇ ਉਰੇ ਡਿਵੈਲਪਮੈਂਟ ਕਰੀ ਆ। ਪਰ ਜਿਹੜਾ ਅੱਜ ਕੱਲ੍ਹ ਰੁਝਾਨ ਹੈ ਆਪਦਾ ਆਪਣੀ ਗੱਠੜੀ ਵੱਡੀ ਕਰਨ ਨੂੰ, ਪਿੰਡ ਨੂੰ ਨਹੀਂ ਅਗਲਾ ਦੇਖਦਾ। ਜਿਵੇਂ ਰੇਲ ਗੱਡੀ 'ਚ ਆਪਦੀ ਸੀਟ 'ਤੇ ਵਜਨ ਰੱਖੀ ਜਾਂਦਾ, ਇਹ ਨਹੀਂ ਸੋਚਦਾ ਮੈਂ ਸਾਰੀ ਟ੍ਰੇਨ ਨੂੰ ਹੀ ਚੰਗਾ ਬਣਾਵਾਂ। ਉਹ ਗੱਲ ਹੈ ਵੀ ਜੇ ਆਪਾਂ ਟਰੈਵਲ ਕਰਦੇ ਹਾਂ ਸਾਰੀ ਟ੍ਰੇਨ ਨੂੰ ਸਾਫ਼ ਰੱਖਾਂਗੇ ਤਾਂ ਆਪਾਂ ਚੰਗੀ ਤਰ੍ਹਾਂ ਉਸ 'ਚ ਟਰੈਵਲ ਕਰ ਸਕਾਂਗੇ। ਜਿੰਨਾ ਮਹਾਰਾਜ ਨੇ ਆਪਾਂ ਨੂੰ ਸਮੇਂ ਦਿੱਤਾ, ਜੇ ਆਪਾਂ ਆਪਣੀਆਂ ਗੱਠੜੀਆਂ ਬੰਨਣ ਦੀ ਬਜਾਏ ਆਪਾਂ ਪਿੰਡ ਲਈ ਚੰਗਾ ਕਰੀਏ, ਅਤੇ ਇਸ ਦੀ ਵਧਣ ਲਈ ਹੋਰ ਆਪਾਂ ਆਪਣੀ ਪੋਕਟ 'ਚੋਂ ਕੁਛ ਨਾ ਕੁਛ ਖਰਚ ਕਰਕੇ ਬਜਾਏ ਖਾਣ ਦੇ ਚੱਲੀਏ, ਤਾਂ ਮੇਰੀ ਇਹੀ ਬੇਨਤੀ ਹੈ ਸਰਪੰਚਾਂ ਨੂੰ ਵੀ ਜਿਵੇਂ ਆਪਣਾ ਘਰ ਸਮਝਦੇ ਹੋ, ਪਿੰਡ ਤਾਂ ਘਰ ਤੋਂ ਵੀ ਵੱਡਾ ਆਪਣੀ ਗੱਲਬਾਤ ਹੈ ਵੀ, ਕਿਉਂਕਿ ਉੱਥੇ ਘਰ ਦੇ ਵਿੱਚ ਤਾਂ ਤੁਸੀਂ ਇਕੱਲਿਆਂ ਨੇ ਰਹਿਣਾ,
पिंड च समूह थोड़े नगर की फैमिली ने रहना तो उन्हें साफ रखना उन्हें वधिया देखन लाना अपनी जिम्मेवारी बनती है। यही बेनती करूँगा भी ईमानदारी नाल अपनी अपनी कुर्सी पर बैठे पंजाब के वीर आपदा आपदा काम कर। यह वेलकम जी महाराज सबनू चढ़ती कला च रखन। वाहिगुरु जी का खालसा वाहिगुरु जी की फतेह।